तेजवंत सिंह जी बड़े प्यार वाले हैं। बेबे नानकी जी के स्थान के नाल बहुत प्यार है। इन्हां दे पिता जी भी जो चढ़ाई किए से उदों भी मैं कीर्तन किया। इन्हां दे घर भी जाते आते रहते हूँ। तकरीबन 10-12 साल बाद सिंगापुर रहन करके थोड़ा जिहा संबंध टुट गया सी। हुण फिर बेबे नानकी जी कृपा कर रहे हैं। राणा जी आप जी नूं जीव आया। बेबे नानकी जी के स्थान पर आए हो कश्मीरी लाल अरोड़ा जी। उन्हां दी अंतम अरदास दे विच सारियां संगतां इत्थों तक कि कीर्तन करन तों पहला ही संगत आ के बैठी हुई सी। बीबियां भैणां बैठियां सन। आप सारियां संगतां दा बहुत बहुत धन्नवाद। सारियां नूं जी आया। श्री जतिंदर पाल अरोड़ा जी वल्लों सारियां संगतां नूं जी आया। उन्हां दे सपुत्तर वल्लों सारियां संगतां दा बहुत बहुत धन्नवाद। एकत्र होए हो गुरु कृपा करे पिछली आत्मा आपके चरणों में निवास बख्शे। पिछले परिवार को सतगुरु जी भाणा मनण दा बल बख्शे। जड़नियां कलाकारन होईयां भुल्लां माफ करनियां। अगला प्रोग्राम तुहाडा है। जिस तरह भी श्रद्धांजलियां दा है आप जी ने उस तरह ही करना जी। वाहिगुरु जी का खालसा वाहिगुरु जी की फतेह। पूरा समाज विच उन्होंने योगदान पाया। लेकिन जी बंदे का गुरबाणी च लिखा आग्या हो आग्या जाए वो हुक्म के मुताबिक आपूं अकाल पुरख का हुक्म मनना पैंदा। पर उन्हों का विछोड़ा जरा बच्चों जो परिवार को हों वो सह बजुर्ग भावें कि उम्र के हो जाए घर का जंदरा होंगे। इस करके इस परिवार का दुख मंडा आया। और मैं इस परिवार की दुख की घड़ी च अपने वालों सारे जिन्हें भी दुख की घड़ी शामिल होया उन्होंने तह दिल तो अस धन्यवाद करते हैं। दुख की घड़ी शामिल होने का जिदा महापुरुषों ने दसिया दुख घटता है। इकट्ठी हुई सात संगत जी सब तो पहला फतेह बुलाना वाहेगुरु जी का। अब आप सारे श्री कश्मीरी लाल जी अरोड़ा जी की अंतिम अरदास इकट्ठे हुए। अरोड़ा जी के बारे जो गल करिए मैनू उन्होंने सब तो पहला मिलने का मौका सोनू जी ने बनाया शहर दुकान सेहत वालों बिलकुल फिट से। पर जो मैं पता लग्या कि इदा का वापरा दुनिया से छड़ गए सन मेरे तो भी यकीनी तौर पर मनिया नहीं जा रहा कि भी इदा हो भी सी क्योंकि सेहत वालों अरोड़ा जी बिल्कुल फिट से तुरदे फिर। तो जो दसिया गया कि भी दुकान तो आए से घर तो उदो अटैक होया तो एकदम छुड़ा ले गए। इस सारे अरोड़ा परिवार यश जी भुला जी सोनू जी सारे परिवार ने सुल्तानपुर के कश्मीरी लाल जी चाचा जी के होंगे हुए एक नाम कमाया लोगों च विचरे तो सदके अज समूह इलाके च संगत उन्होंने श्रद्धांजलि देना। मेरे वीर जतेंद्र जी गुरु महाराज उन्होंने अपने चरणों च स्थान बख्शन ते परिवार को इस दुख भरी सिचुएशन चो दे विच पाना मनन दा परमेश्वर ते उन्हां दे चरणां दे विच स्थान बख्शन ते आउण वाले समें च परिवार को खुशियां ते खेड़ियां दी कृपा करन ताकि अरोड़ा परिवार
ਤੇ ਮੇਰਾ ਭਰਿਆ ਹੱਥ ਰਵੇ ਮਾਤਾ ਜੀ ਦੀ ਖੁਸ਼ੀ ਆਉਣ ਮੈਂ ਤੁਹਾਡੇ ਪਰਿਵਾਰ ਵੱਲੋਂ ਤੁਹਾਡੇ ਸਾਰਿਆਂ ਦਾ ਅੱਜ ਤੇ ਔਰ ਤੇ ਬਹੁਤ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜਿਹੜੇ ਤਾਂ ਅਸੀਂ ਤਾਂ ਰਿਟਾਇਰ ਕਮੈਂਟ ਦੇ ਪਿੰਡੇ ਆ ਇਹਨਾਂ ਨੂੰ ਸਰਮਾ ਸਿੰਘ ਹੌਸਲਾ ਵਧਾਈ ਦਿੰਦੇ ਹਾਂ ਤੁਸੀਂ ਵਾਹਿਗੁਰੂ ਸਮਾਗਮ ਸ਼ਹਿਰ ਦੀ ਨੌਜਵਾਨ ਮੁੰਡਿਆਂ ਨੂੰ ਚਾਹੀਦਾ ਵੀ ਆ ਔਰ ਇਸ ਦੁੱਖ ਦੀ ਘੜੀ 'ਚ ਸਾਰਿਆਂ ਦਾ ਵੀ ਮੇਰੇ ਭੈਣਾਂ ਦਾ ਜਿਹੜਾ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਬਹੁਤ ਵਧੀਆ ਮੰਚਰ ਸੀ ਉਹਨਾਂ ਦੀ ਸਵੇਰੇ ਸ਼ਾਮ ਸੈਰ ਕਰਦੇ ਸੀ ਪਰ ਵਾਹਿਗੁਰੂ ਦਾ ਪਾਣਾ ਮੰਨਣਾ ਪੈਣਾ ਔਰ ਮੰਨਿਆ ਕੀਰਤਨ ਹੋਇਆ ਪਾਠ ਹੋਇਆ ਵਾਹਿਗੁਰੂ ਭਲੀ ਕਰੂਗਾ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਾਸਤੇ ਬਚੂਗਾ ਵਾਹਿਗੁਰੂ ਜੀ ਲੰਗਰ ਦੀ ਪਰਿਵਾਰ ਵੱਲੋਂ ਬੇਨਤੀ ਸਾਰਿਆਂ ਨੂੰ ਭਾਵੇਂ ਇੱਕ ਪ੍ਰਸ਼ਾਦਾ ਛੱਕ ਕੇ ਜਾਓ ਪ੍ਰਸ਼ਾਦ ਦੇ ਤੌਰ ਤੇ ਲੰਗਰ ਜ਼ਰੂਰ ਛੱਕਣਾ ਪਰਿਵਾਰ ਵੱਲੋਂ ਹੱਥ ਜੋੜ ਕੇ ਬੇਨਤੀ ਆ ਜਿੱਥੇ ਤੁਸੀਂ ਦੁੱਖ ਦੀ ਘੜੀ ਜਾਏ 5-10 ਮਿੰਟ ਨਾਲ ਕੋਈ ਫਰਕ ਨਹੀਂ ਪੈਣਾ ਚਾਹ ਦਾ ਕੱਪ ਲੰਗਰ ਛੱਕ ਕੇ ਜਾਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਹਾਏ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈ ਹੈ ਜਿਸ ਡਿੱਠੈ ਸਭ ਦੁੱਖ ਜਾਏ ਤੇਗ ਬਹਾਦਰ ਸਿਮਰਿਆ ਘਰ ਨੂੰ ਨਿਧਿਆਵੈ ਧਾਏ ਸਭ ਤਾਈ ਹੋਏ ਸਹਾਏ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀ ਧਰ ਦਸਵੇਂ ਪਿਤਾ ਜੀ ਸਭ ਥਾਈ ਹੋਏ ਸਹਾਏ ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਿਦਾਰ ਜੀ ਕਾ ਧਿਆਨ ਧਰ ਕੇ ਬੋਲੋ ਜੀ ਪੰਜਾਂ ਪਿਆਰਿਆਂ ਚੌਂ ਸਾਹਿਬਜ਼ਾਦਿਆਂ ਚਾਰੀ ਮੁਕਤਿਆਂ ਅੱਠੀਆਂ ਜੱਪੀਆਂ ਪੱਪੀਆਂ ਜਿਨ੍ਹਾਂ ਨਾਮ ਜਪਿਆ ਮੰਨ ਕੇ ਛਕਿਆ ਦੀ ਤਲਾਈ ਦੇ ਵਾਹੀ ਦੇ ਪਿੰਡ ਕੀਤਾ ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਜਿਨ੍ਹਾਂ ਸਿੰਘ ਸਿੰਘਣੀਆਂ ਨੇ ਧਰਮ ਹੇ ਸੀਸ ਦਿੱਤੇ ਬੰਨ ਬੰਨ ਕਟਵਾਏ ਕੋਟੜੀਆਂ ਲੋਹਾਈਆਂ ਚਰਖੜੀਆਂ ਤੇ ਚੜ੍ਹੇ ਤਾਨਾਰਿਆਂ ਨਾਲ ਚਰਵਾਏ ਤੇਰਾ ਭਾਣਾ ਮਿੱਠਾ ਮਿੱਠਾ ਕਰਕੇ ਮੰਨਿਆ ਸਿੱਖੀ ਸਿਦਕ ਨੇ ਹਾਰਿਆ ਸਿੱਖੀ ਸਿਦਕੇ ਸਾਂ ਸਵਾਸਾਂ ਨਾਲ ਨਿਭਾਈ ਤਨਾਂ ਸਮੂਹ ਸੀਤਾ ਸਿੰਘਾਂ ਸਿੰਘਣੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਬੇਨਤੀ ਜੋਦੜੀ ਹੈ ਧੰਨ ਧੰਨ ਬੇਬੇ ਨਾਨਕੀ ਜੀ ਆਪ ਜੀ ਦੇ ਪਾਵਨ ਪਵਿੱਤਰ ਦਰਬਾਰ ਵਿੱਚ ਆਪ ਜੀ ਦਾ ਸੇਵਕ ਪਰਿਵਾਰ ਸ੍ਰੀ ਕਸ਼ਮੀਰੀ ਲਾਲ ਅਰੋੜਾ ਜੀ ਜੋ ਅਕਾਲ ਚਲਾਣਾ ਕਰ ਗਏ ਸਨ ਤਿੰਨਾਂ ਦੇ ਅੰਤਮ ਅਰਦਾਸ ਸਤਿਗੁਰੂ ਜੀ ਆਪ ਜੀ ਦੇ ਚਰਨਾਂ ਦੇ ਵਿੱਚ ਬੈਠ ਕੇ ਸੰਗਤਾਂ ਨੇ ਰਲ ਮਿਲ ਕੇ ਕੀਰਤਨ ਹੋਏ ਹਨ ਛੇ ਪੌੜੀਆਂ ਆਨੰਦ ਸਾਹਿਬ ਜੀ ਕੀ ਅਰਦਾਸ ਬਾਣੀ ਪੜ੍ਹਦਿਆਂ ਕੀਰਤਨ ਕਰਦਿਆਂ ਹੋਈਆਂ ਭੁੱਲਾਂ ਮਾਫ ਕਰਨੀਆਂ ਸ੍ਰੀ ਕਸ਼ਮੀਰੀ ਲਾਲ ਅਰੋੜਾ ਜੀ ਨੂੰ ਆਪਣੇ ਚਰਨਾਂ ਕਮਲਾਂ ਦੇ ਵਿੱਚ ਨਿਵਾਸ ਬਖਸ਼ਣਾ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਵਾਰ ਬਖਸ਼ਣਾ ਤਿੰਨਾਂ ਦਾ ਸਪੁੱਤਰ ਸ੍ਰੀ ਜਤਿੰਦਰ ਪਾਲ ਸਿੰਘ ਸਤਿਗੁਰੂ ਜੀ ਅਰੋੜਾ ਪਰਿਵਾਰ ਸਾਰਾ ਹੀ ਸਭ ਨੂੰ ਭਾਣਾ ਮੰਨਣ ਦਾ ਵਾਰ ਬਖਸ਼ਣਾ ਕਿਰਪਾ ਕਰਨੀ ਸਾਰੇ ਪਰਿਵਾਰ ਦੇ ਸਿਰ ਤੇ ਮਿਹਰ ਪ੍ਰਿਆਤ ਰੱਖਣਾ ਚੜ੍ਹਦੀਆਂ ਕਲਾ ਕਰਨੀਆਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਆਪ ਜੀ ਨੇ ਅੰਗ ਸੰਗ ਹੋ ਕੇ ਸਹਾਈ ਹੋਣਾ ਚੜ੍ਹਦੀਆਂ ਕਲਾ ਕਰਨੀਆਂ ਵਿਛੜੀ ਆਤਮਾ ਮੁਢੇਲੀਆਂ ਮਹਿੰਗੀਆਂ ਜੂਨਾਂ ਤੋਂ ਬਚਾ ਕੇ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣਾ ਸਾਰੀ ਸੰਗਤ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਆਪ ਜੀ ਨੇ ਪ੍ਰਵਾਨ ਕਰਨੀ ਪਰਿਵਾਰ ਨੂੰ ਚੜ੍ਹਦੀਆਂ ਕਲਾ ਬਖਸ਼ਣੀਆਂ ਅੰਗ ਸੰਗ ਹੋ ਕੇ ਸਹਾਈ ਹੋਣਾ ਦਾਤਾ ਜੀ ਸੇਵਕ ਪਰਿਵਾਰ ਦੇ ਗ੍ਰਹਿ ਵਿਖੇ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਹਨ ਸਤਿਗੁਰੂ ਜੀ ਆਪ ਜੀ ਨੇ ਸਹਾਈ ਹੋਣਾ ਆਈਆਂ ਸੰਤਾਂ ਦੀ ਸੇਵਾ ਹੋ ਰਹੀ ਹੈ ਆਪ ਜੀ ਨੇ ਸੇਵਾ ਥਾਏ ਪਾਉਣੀ ਖਾਲ ਹੈ ਖਰਚ ਹੈ ਰਲ ਮਿਲ ਭਾਈ ਤੋਟ ਨਾ ਆਵੇ ਵੱਧ ਦੁਜਾਈ।